ਲੱਖ ਦੇ ਫੋਨ ਦਾ ਰੈਪਰ ਭਾਈ ਸਾਹਿਬ ਨੇ 1 ਮਿੰਟ 'ਚ ਫਾੜਿਆ ਆਰਾਮ ਨਾਲ, ਹੌਲੀ ਹੌਲੀ, ਪਿਆਰ ਨਾਲ। ਪਤਾ ਨਹੀਂ ਕਿੰਨੀ ਕਿਰਪਾ ਨਾਲ ਸਾਨੂੰ 1.25 ਲੱਖ ਦਾ ਫੋਨ ਦਿੱਤਾ ਬਾਪੂ ਜੀ ਨੇ। ਹਾਏ ਕੀ ਬਾਤ ਹੈ। ਕਰੋ ਇਹਦੇ ਕੱਪੜੇ ਕੁਪੜੇ ਲਾਓ। ਹਾਂਜੀ ਆਹ ਦੇਖੋ ਸਾਡੇ ਕਮਰੇ ਦਾ ਹਾਲ ਕੀ ਕੀਤਾ ਸਾਡੇ ਲੱਕੀ ਭਾਜੀ ਨੇ। ਗੰਦ ਪਾਇਆ ਪਿਆ ਪੂਰਾ। ਮੇਰਾ ਇੱਕ ਵੀ ਸਮਾਨ ਨਹੀਂ ਹੈ, ਤੇਰਾ ਇੱਕ ਵੀ ਸਮਾਨ ਨਹੀਂ ਹੈ, ਮੇਰਾ ਇੱਕ ਵੀ ਸਮਾਨ ਨਹੀਂ। ਬਸ ਤੁਸੀਂ ਪੁੱਛੋ ਨਾ, ਦਿੱਲੀ ਵਾਲਿਆਂ ਨਾਲ ਟਰੈਵਲ ਨਾ ਕਰੋ। ਸਾਰਿਆਂ ਨੂੰ ਸਾਡੇ ਦੋਨੋਂ ਭਰਾਵਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਜਿਹੜੀ 2 ਦਿਨ ਧੱਕੇ ਖਾਨੀ ਕੁੱਤੇ ਖਾਨੀ ਕੀਤੀ ਬਾਜ਼ਾਰਾਂ 'ਚ, ਮਤਲਬ ਕਿ ਅਸੀਂ ਆਪਣਾ ਇਲੈਕਟ੍ਰੋਨਿਕ ਲੈਣ ਲਈ ਕਾਫੀ ਕੁਝ ਅਸੀਂ ਸਿੱਖਿਆ। ਤੇ ਅੱਜ ਦੋਨਾਂ ਭਰਾਵਾਂ ਦਾ ਮਨ ਸੀਗਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਦੋ ਚੀਜ਼ਾਂ ਸ਼ੇਅਰ ਕੀਤੀਆਂ ਜਾਣ ਕਿ ਇਲੈਕਟ੍ਰੋਨਿਕ ਕਿੱਦਾਂ ਖਰੀਦਿਆ। ਇੱਕ ਆਈਫੋਨ ਲਿਆ ਲੱਕੀ ਵੀਰੇ ਨੇ 256 GB 12 ਮੈਕਸ ਪ੍ਰੋ, ਜਿਹੜਾ ਇੰਡੀਆ ਤੋਂ ਅਪਰੋਕਸੀਮੇਟ 35 ਤੋਂ 40 ਹਜ਼ਾਰ ਰੁਪਏ ਸਸਤਾ ਹੈ। ਮੈਂ ਡਰੋਨ ਲਿਆ, ਕੁਛ ਇਲੈਕਟ੍ਰੋਨਿਕ ਲਿਆ, ਉਹ ਸਾਰਾ ਕੁਛ ਅਨਬੋਕਸਿੰਗ ਕਰਾਂਗੇ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੁਝ ਚੀਜ਼ਾਂ 12 ਭਾਜੀ ਖੋਲਣਗੇ ਆਪਣਾ ਆਈਫੋਨ, ਤੇ ਬਾਕੀ ਮੈਂ ਡਰੋਨ ਖੋਲਾਂਗਾ। ਆਪਾਂ ਸ਼ੁਰੂਆਤ ਕਰਦੇ ਹਾਂ ਤੇ ਤੁਹਾਨੂੰ ਮੈਂ ਦੱਸਾਂਗਾ ਮੈਂ ਕਿਸ ਦੁਕਾਨਦਾਰ ਤੋਂ ਲਿਆ, ਕਿਸ ਭਾਅ 'ਚ ਲਿਆ, ਉਹ ਹਰ ਗੱਲ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਚਲੋ ਆਪਾਂ ਸਟਾਰਟ ਕਰੀਏ ਵੀਡੀਓ ਨੂੰ। ਹਾਂਜੀ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਕੀ ਚੀਜ਼ਾਂ ਖਰੀਦੀਆਂ। ਇੱਕ ਤੇ ਲਿਆ ਆਪਾਂ 256 GB 12 ਮੈਕਸ ਪ੍ਰੋ 골ਡ ਕਲਰ। ਤੇ ਐਕਚੁਅਲੀ ਆਪਣੇ ਇੰਡੀਆ ਦਾ ਇਸ ਟਾਈਮ ਨੀਲੇ ਪਿੱਛੇ ਪਾਗਲ ਹੈ, ਪਰ ਸੱਚ ਮੰਨਿਓ ਬਹੁਤ ਹੀ ਖੂਬਸੂਰਤ ਹੈ। ਤੁਹਾਨੂੰ ਇਹਦਾ ਪ੍ਰਾਈਸ ਵੀ ਦੱਸਾਂਗੇ। ਅਸੀਂ ਸਿੰਗਾਪੁਰ ਦਾ ਲਿਆ ਜੇ ਤੇ ਬੜੇ ਕੰਪਲੀਕੇਸ਼ਨ ਹੈ, ਸਿੰਗਾਪੁਰ ਦਾ ਵੀ ਮਿਲਦਾ ਹੈ, US ਦਾ ਮਿਲਦਾ ਹੈ, ਦੁਬਈ ਦਾ ਅਲੱਗ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਫਿਰ ਤੁਹਾਨੂੰ ਮੈਂ ਦੂਜੀ ਚੀਜ਼ ਦਿਖਾਣਾ। ਦੂਜੀ ਚੀਜ਼ ਲਈ ਇਹ ਸੈਰਾਮੋਨਿਕ ਦਾ ਜੀ ਮਾਈਕ। ਇੱਕ ਤਾਂ ਹੈ 2+1, ਇਹ 2 ਮਾਈਕ ਹੈ। ਇਹ ਇੱਕ ਮਾਈਕ ਮੇਰੇ ਤੇ ਲੱਗ ਜੂ, 2 ਜਿਵੇਂ ਅਸੀਂ ਦੋਨੇ ਭਰਾ ਘੁੰਮਦੇ ਪਏ ਹਾਂ, ਤੇ ਇੱਕ ਲੱਕੀ ਵੀਰੇ ਤੇ ਲੱਗ ਜੂ, ਇੱਕ ਮੇਰੇ ਲੱਗ ਜੂ, ਕਿ ਅਸੀਂ ਦੋਨਾਂ ਬੋਲਾਂਗੇ ਤੇ ਦੋਨਾਂ ਦੀ ਇਸ ਕੈਮਰੇ 'ਚ ਰਿਕਾਰਡਿੰਗ ਆਉਂਦੀ ਰਹੇਗੀ। ਤੇ ਨਾਲ ਇੱਕ ਦੀ ਮੈਂ ਐਕਸਟਰਾ ਅਟੈਚਮੈਂਟ ਰਹੀ ਹੈ ਮਾਈਕ ਦੀ। ਇਹ ਬੇਸਿਕਲੀ ਕੀ ਹੈ ਕਿ ਆਈਫੋਨ ਤੇ ਲੱਗ ਜਾਏਗੀ। ਮੇਰੇ ਕੋਲ ਆਈਫੋਨ ਹੈਗਾ ਨਾ, ਕਿ ਆਹ ਵਾਲਾ ਮੈਂ ਕਾਲਰ ਤੇ ਲਗਾ ਲੂੰ, ਆਈਫੋਨ ਵੀ ਮੇਰਾ ਮਾਈਕ ਦਾ ਸੋਲਵ ਹੋ ਜਾਏਗਾ। ਕਿੰਨੇ ਦਾ ਮਿਲਿਆ ਇਹ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਦਾ। ਇੱਕ ਸਭ ਤੋਂ ਲੇਟੈਸਟ ਚੀਜ਼ ਜਿਹੜੀ ਆਪਾਂ ਲਈ ਹੈ, ਨਵੰਬਰ 'ਚ ਆਈ ਹੈ ਇਹ, ਕੁਛ ਮੇਰੇ ਖਿਆਲ ਦੀਵਾਲੀ ਤੋਂ 1 ਦਿਨ ਪਹਿਲਾਂ ਆਈ ਹੈ, DJI ਦਾ ਮੈਵਿਕ ਮਿਨੀ 2 ਕੋਂਬੋ ਫਲਾਈ ਕੋਂਬੋ ਲਿਆ। ਇਹ ਮੇਰੇ ਜ਼ਿੰਦਗੀ ਦਾ ਪਹਿਲਾ ਡਰੋਨ ਹੈ ਜਿਹੜਾ ਮੈਵਿਕ ਮਿਨੀ ਪਹਿਲਾਂ ਆਂਦਾ ਸੀ, ਤੁਸੀਂ ਸ਼ਾਇਦ ਦੇਖਿਆ ਹੋਵੇ। ਇਹ ਇੱਕ ਐਸਾ ਡਰੋਨ ਹੈ ਤੁਸੀਂ ਵਿਦਾਊਟ ਪਰਮਿਸ਼ਨ ਕਿਸੇ ਵੀ ਕੰਟਰੀ 'ਚ ਉਡਾ ਸਕਦੇ ਹੋ। 249 ਦਾ ਇਹ ਮੈਂ ਫਲਾਈ ਕੋਂਬੋ ਦੇ ਨਾਲ ਲਿਆ। ਇਹ ਕਿੰਨੇ ਦਾ ਲਿਆ ਮੈਂ ਤੁਹਾਨੂੰ ਦੱਸ ਦਾਂਗਾ, ਤੇ ਇਹਦੀ ਅਨਬਾਕਸਿੰਗ ਵੀ ਆਪਾਂ ਕਰਾਂਗੇ। ਇੱਕ ਆਪਾਂ ਇਹ ਲਿਆ ਜੋਬੀ ਦਾ ਗਰੀਲਾ ਬੋਰਡ। ਇਹ ਬੇਸਿਕਲੀ GoPro ਤੇ ਵੀ ਲੱਗ ਜੂ, ਇਹ ਲੱਗ ਗਿਆ ਆਪਣੇ ਆਈਫੋਨ ਤੇ ਵੀ ਲੱਗ ਗਿਆ, ਲਾਈਟ ਵੀ ਲੱਗ ਗਈ। ਇਹ ਤਿੰਨ ਚੀਜ਼ਾਂ ਦਾ ਕੋਂਬੋ ਹੈ। ਵੀ ਮੈਂ ਲੈਣਾ ਤਾਂ ਇਹਦੇ ਲਈ ਵੀ ਸੀਗਾ, ਆਪਣਾ ਜਿਹੜਾ ਸੋਨੀ ਮੇਰੇ ਲੱਕੀ ਵੀਰੇ ਨੇ ਫੜਿਆ ਹੋਇਆ 6400, ਉਹਦੇ ਲਈ ਵੀ ਲੈਣਾ ਸੀ, ਬਟ ਬਜਟ ਹੁਣ ਅਲਾਉ ਨਹੀਂ ਕਰਦਾ। 2 ਚੀਜ਼ਾਂ ਰਹਿ ਗਈਆਂ। ਮੇਰਾ ਸੋਨੀ ਦਾ ਇੱਕ ਉਹ ਲੈਣਾ ਸੀ ਲੈਂਸ, ਇੱਕ ਸੋਨੀ ਲਈ ਗਰੀਲਾ ਪੋਰਟ ਲੈਣਾ ਸੀ, ਉਹ ਫਿਰ ਕਦੀ ਬਾਬਾ ਜੀ ਜਿਵੇਂ ਮਾਇਆ ਦਿੱਤੀ, ਜਿੰਨੀ ਕੁ ਸੀ ਆਪਾਂ ਖਰਚ ਲਈ। ਇੱਕ ਇਹ ਚੀਜ਼ ਲਈ ਹੈ, ਇਹ ਵੀ ਤੁਹਾਨੂੰ ਦੱਸ ਦਾਂਗਾ। ਸਭ ਤੋਂ ਪਹਿਲਾਂ ਅਨਬਾਕਸਿੰਗ ਕਰਦੇ ਹਾਂ ਆਪਾਂ ਡਰੋਨ ਦੀ, ਕਿਉਂਕਿ ਮੇਰੇ ਡਰੋਨ ਦੀ ਬਹੁਤ ਜ਼ਿਆਦਾ ਕਿਉਰਿਓਸਿਟੀ ਹੈ ਕਿ ਲਾਈਫ ਦਾ ਪਹਿਲਾ ਡਰੋਨ ਹੈ। ਆਈਫੋਨ ਤਾਂ ਆਪਾਂ ਖਰੀਦਦੇ ਹੀ ਰਹਿੰਦੇ ਹਾਂ, ਪਹਿਲਾਂ ਵੀ ਆਈਫੋਨ ਹੈ, ਔਰ ਆਈਫੋਨ ਮੈਂ ਲੱਕੀ ਭਾਈ ਨੂੰ ਕਹਾਂਗਾ ਉਹ ਖੋਲਣਗੇ। ਮੈਨੂੰ ਡਰੋਨ ਦੀ ਬੜੀ ਕਿਉਰਿਓਸਿਟੀ ਹੈ ਕਿ ਪਹਿਲਾਂ ਆਪਾਂ ਡਰੋਨ ਖੋਲਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਕਿ ਕੀ ਹੈਗਾ ਜੀ। ਚਾਕੂ ਚੁੱਕੂ ਤਾਂ ਹੈ ਨਹੀਂ, ਆਪਾਂ ਸਰਦਾਰ ਆਪਣੀ ਸਿਲਾਈ ਦਾ ਇੰਤਜ਼ਾਮ ਕਰਦੇ ਹਾਂ, ਉਹਦੇ ਨਾਲ ਹੀ ਖੋਲਦੇ ਹਾਂ। ਇਹ 249 ਗ੍ਰਾਮ ਦਾ ਡਰੋਨ ਹੁੰਦਾ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਪਰਮਿਸ਼ਨ ਦੀ ਕੋਈ ਲੋੜ ਨਹੀਂ ਹੈ। DJI ਦੀ ਬਹੁਤ ਮਿਹਨਤ ਲੱਗਦੀ ਹੈ ਇਸ ਡਰੋਨ ਨੂੰ ਬਣਾਉਣ ਲਈ, ਕਿਉਂਕਿ ਇਹਨਾਂ ਨੂੰ 249 ਤੇ ਹੀ ਥੱਲੇ ਰੱਖਣਾ ਪੈਂਦਾ ਹੈਗਾ। ਤੇ ਇਸ ਕਰਕੇ ਇਹ ਫਲਾਈ ਕੋਂਬੋ ਹੈ। ਇਹਦੇ ਵਿੱਚ ਕੀ ਹੁੰਦਾ ਮੈਂ ਤੁਹਾਨੂੰ ਦੱਸ ਦਿੰਦਾ ਗਾ। ਇਹ ਪਹਿਲਾਂ ਤਾਂ ਖੂਬਸੂਰਤ ਬੈਗ ਹੁੰਦਾ ਜੀ ਡਰੋਨ ਦਾ। ਇਹ ਡੱਬਾ ਤਾਂ ਗਿਆ ਸਾਈਡ ਤੇ, ਬੜਾ ਹੀ ਪਿਆਰਾ ਬੈਗ ਹੈ ਜੀ, ਪਿਓਰ ਲੈਦਰ ਦਾ। ਐਕਚੁਅਲੀ ਸ਼ੁਰੂਆਤ ਤੇ ਸੋਹਣਾ ਜਿਹਾ ਬੈਗ ਦੇ ਦਿੰਦੇ, ਕਾਰਨ ਕੀ ਹੈ ਕਿ ਹਜੇ ਲਾਂਚ ਹੋਏ ਨੂੰ ਮੇਰੇ ਹਿਸਾਬ ਨਾਲ 7-8 ਦਿਨ ਹੀ ਹੋਏ ਆ ਡਰੋਨ ਨੂੰ। ਲੋ ਜੀ ਵੈਲਕਮ ਕਰੋ। ਇਹ ਕੀ ਚੀਜ਼ ਹੈ ਲੱਕੀ ਵੀਰੇ? ਇਹਦਾ ਰਿਮੋਟ ਕੰਟਰੋਲ। ਹਾਂ ਇਹ ਰਿਮੋਟ ਕੰਟਰੋਲ ਹੈ। ਬੜਾ ਵਧੀਆ ਲੱਗ ਰਿਹਾ ਆ, ਪਹਿਲਾ ਜੀਵਨ ਦਾ ਡਰੋਨ ਆਪਣਾ। ਇਹ ਆ ਗਿਆ ਜੀ ਇਹਦਾ ਰਿਮੋਟ ਕੰਟਰੋਲ। ਕਹਿੰਦੇ ਵੀ ਕਾਫੀ ਖੂਬਸੂਰਤ ਬਣਾਇਆ, ਕਹਿੰਦੇ ਪੁਰਾਣੇ ਡਰੋਨ ਦਾ ਇੰਨਾ ਅੱਛਾ ਨਹੀਂ ਸੀ ਰਿਮੋਟ ਕੰਟਰੋਲ, ਇਹ ਕਹਿੰਦੇ ਕਾਫੀ ਖੂਬਸੂਰਤ ਬਣਿਆ ਹੋਇਆ ਹੈਗਾ। ਇਹ ਇਹਦੀ ਐਕਸੈਸਰੀ ਹੈ ਜੀ। ਇਹ ਡੱਬਾ ਖੋਲ ਲੈਂਦੇ ਆਪਾਂ। ਇਹ ਮੈਂ ਕਿਹਾ ਉਹ ਡਰੋਨ ਦੀਆਂ ਜਿਹੜੀਆਂ ਇਹਦੇ ਨਾਲ ਜਦੋਂ ਆਪਾਂ ਮੋਬਾਈਲ ਲਾਣਾ ਨਾ, ਇਹ ਉਹਦੀਆਂ 2 ਵਾਇਰਾਂ ਨੇ। ਡਰੋਨ ਬਾਰੇ ਮੈਂ ਤੁਹਾਨੂੰ ਕੁਝ ਜ਼ਿਆਦਾ ਦੱਸ ਨਹੀਂ ਸਕਾਂਗਾ ਜੀ, ਕਿਉਂਕਿ ਮੇਰਾ ਵੀ ਪਹਿਲਾਂ ਇਹ ਚਾਰਜ ਹੋ ਗਿਆ। ਇਹ 3 ਬੈਟਰੀਆਂ ਹੋ ਗਈਆਂ ਜੀ ਇਹਦੀਆਂ।
3 ਵਾਲੀ ਸੀਗੀ 2 ਹੀ ਨਿਕਲੀ ਹੈ। ਇਹ ਚਾਰਜਰ ਪਲੱਗ ਹੋ ਗਿਆ ਜੀ। ਅੱਛਾ ਸੌਰੀ ਉਹ ਠੀਕ ਹੈ ਜੀ, ਇੱਕ ਬੈਟਰੀ ਡਰੋਨ ਦੇ ਵਿੱਚ ਹੋਏਗੀ। ਇਹਦੀਆਂ ਇੰਸਟਰਕਸ਼ਨਸ ਹੋ ਗਈਆਂ ਜੀ। ਇਹ ਵੀ ਆਪਾਂ ਨੂੰ ਚਾਹੀਦੀ ਹੈ ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗੇਗਾ ਜੇ ਬਿਨਾਂ ਆਪਾਂ ਕਿਵੇਂ ਉਡਾਉਣਾ ਹੈ। ਉਹਨੇ ਆ ਵੀ ਰੱਖ ਲਓ। ਇਹ ਆ ਗਿਆ ਜੀ ਪ੍ਰੋਪੇਲਰ, ਜਿਹੜਾ ਜਿਹਦੇ ਪਿੱਛੇ ਆਇਆ ਹੈ ਆਪਾਂ ਸਾਰਾ ਕੁਝ। ਮਿਨੀ ਹੈਲੀਕਾਪਟਰ। ਇਹ ਨਾ ਕਹਿੰਦੇ ਪਹਿਲਾਂ ਚ ਨਹੀਂ ਸੀਗਾ, ਹੁਣ ਚ ਨਵੇਂ ਚ ਆਇਆ ਜੀ ਆਹ ਵਾਲਾ ਜਿਹੜਾ ਚੀਜ਼ ਆ ਕਿ ਇਹਨਾਂ ਲੋਕ ਜਾ ਹੋ ਜਾਂਦਾ। ਹੁਣ ਇਹਦੀ ਬੈਟਰੀ ਸ਼ੈਟਰੀ ਕਿੱਥੇ ਪੈਂਦੀ ਆਪਾਂ ਨੂੰ ਚੈੱਕ ਕਰਨੀ ਪੈਣੀ ਹੈ। ਖੋਲ੍ਹਣਾ ਮੈਂ ਪੂਰਾ ਹੈ ਨਹੀਂ ਜੀ, ਮੁੜ ਕੇ ਪੰਗਾ ਪੈ ਜਾਏ ਕਿਤੇ, ਤਾਂ ਕਰਕੇ। ਇਹ 249 ਗ੍ਰਾਮ ਦਾ ਜੀ ਵਿਦ ਉਹ ਨਾਲ ਇੱਕ ਕਵਰ ਆ ਗਿਆ ਜੀ। ਆ ਇਹਦੇ ਪੱਖੇ ਆ ਗਏ ਜੀ ਐਕਸਟਰਾ, ਤੇ ਨਾਲ ਆ ਪਤਾ ਨਹੀਂ ਕੀ ਪਸੂੜੀ ਜੀ ਹੈਗੀ ਹੈ, ਪਤਾ ਨਹੀਂ ਕੀ ਹੈ, ਚਲੋ ਜੋ ਵੀ ਹੈਗਾ ਵਧੀਆ ਹੈਗਾ। ਮੈਂ ਡਰੋਨ ਪਹਿਲਾਂ ਖੋਲ੍ਹਿਆ ਜੀ, ਨਾ ਅਸੀਂ ਤੁਹਾਨੂੰ ਇਹਦੇ ਬਾਰੇ ਇਹ ਦੱਸ ਸਕਦੇ ਇਹਦੀ ਕੀ ਫੀਚਰ ਹੈ ਤੇ ਕੀ ਨਹੀਂ ਹੈ। ਬਸ ਇੰਨਾ ਪਤਾ ਜੀ ਮੈਵਿਕ ਮਿਨੀ ਹੈ 2 4K ਦੀ ਵੀਡੀਓ ਬਣ ਜਾਂਦੀ ਹੈ ਵਿਦਾਊਟ ਪਰਮਿਸ਼ਨ। ਤੁਸੀਂ ਕਿਹੜੇ ਵੀ ਕੰਟਰੀ 'ਚ ਉਡਾ ਸਕਦੇ ਹੋ, ਬਸ ਕੋਈ ਤੁਹਾਨੂੰ ਰਜਿਸਟ੍ਰੇਸ਼ਨ ਕਰਨ ਦੀ ਲੋੜ ਨਹੀਂ ਹੈ। ਹੁਣ ਇਹ ਬੰਦ ਕਿੱਦਾਂ ਕਰਨਾ, ਕਿਉਂਕਿ ਤਾਂ ਹੋ ਗਿਆ ਆਪਣਾ ਡਰੋਨ ਦਾ ਕੰਮ। ਤੇ ਇਹਨੂੰ ਆਪਾਂ ਅੰਦਰ ਪੈਕ ਕਰੀਏ, ਠੀਕ ਹੈ ਜੀ। ਇਹ ਰਿਮੋਟ ਵੀ ਆਪਾਂ ਇਹਨੂੰ ਲਿਫਾਫੇ 'ਚ ਪਾ ਕੇ ਪੈਕ ਕਰੀਏ। ਇਹ ਨਾ ਅਸੀਂ 2-3 ਮੌਲਾਂ 'ਚ ਵੀ ਟਰਾਈ ਕੀਤਾ ਸੀਗਾ, ਜਿਹੜੇ ਇੱਥੇ ਮੇਨ ਇੱਕ ਸ਼ਰਾਫ ਡੀਜੀ ਕਰਕੇ ਇਲੈਕਟ੍ਰੋਨਿਕ ਸਭ ਤੋਂ ਵੱਡੀ ਸ਼ਾਪ ਹੈ ਦੁਬਈ ਦੀ। ਕਹਿੰਦੇ ਕਿ ਉਹਦੇ ਕੋਲ ਪ੍ਰੋਡਕਟ ਅੱਛਾ ਮਿਲ ਜਾਂਦਾ ਹੈ ਵੀ, ਔਰ ਜੈਨੂਅਨ ਪ੍ਰਾਈਸ ਤੇ ਮਿਲ ਜਾਂਦਾ ਹੈ। ਇਹ ਉਹਨਾਂ ਕੋਲੇ ਸੀਗਾ 289 ਦਰਾਮ ਦਾ ਜੀ, 2089 ਦਰਾਮ ਦਾ, ਮਤਲਬ ਕਿ ਅਪਰੋਕਸੀਮੇਟ ਸਮਝ ਕੇ ਚੱਲੋ ਤੁਸੀਂ 42,000 ਰੁਪਏ ਦਾ। ਇਹ ਅਸੀਂ ਲਿਆ ਬੁਰਜ ਦੁਬਈ 'ਚੋਂ ਇੱਕ ਹੋਲਸੇਲ ਦੀ ਦੁਕਾਨ ਤੋਂ ਲਿਆ, ਤੇ ਸਾਨੂੰ ਉੱਥੋਂ ਮਿਲਿਆ 1092 ਹਾਂ 1925 ਦਰਾਮ ਦਾ ਮਿਲਿਆ ਵੀ। ਅਪਰੋਕਸੀਮੇਟ ਸਮਝ ਲਓ 150 ਦਰਾਮ ਆਪਣਾ ਬਚ ਗਿਆ, 3500 ਰੁਪਏ ਬਚ ਗਿਆ। ਕੋਈ ਡਰੋਨ ਦੀ ਤੁਸੀਂ ਗਰੰਟੀ ਲਓ ਜਾਂ ਨਾ ਲਓ, ਕੋਈ ਇੰਡੀਆ 'ਚ ਸਰਵਿਸ ਸੈਂਟਰ ਹੈ ਨਹੀਂ ਡੀਜੀ ਦਾ, ਇਸ ਕਰਕੇ ਡਰੋਨ ਦੀ ਗਰੰਟੀ 'ਚ ਅਸੀਂ ਫਸੇ ਨਹੀਂ ਗਏ। ਤੇ ਇੱਦਾਂ ਹੀ ਲੈ ਲਿਆ ਕਿ ਵੀ ਡਰੋਨ ਦੀ ਗਰੰਟੀ ਦੇ ਚੱਕਰਾਂ 'ਚ ਫਸਾਂਗੇ ਤੇ ਮੁੜ ਕੇ ਦਿੱਕਤ ਹੀ ਹੋਏਗੀ, ਕਿਉਂਕਿ ਉਹ ਇੰਡੀਆ ਹੈ ਤਾਂ ਹੈ ਨਹੀਂ ਗਾ ਇਹ ਸਭ ਚੀਜ਼ਾਂ ਦਾ, ਸਰਵਿਸ ਤਾਂ ਉਹਨਾਂ ਦੀ ਹੈ ਨਹੀਂ ਗੀ, ਇਸ ਕਰਕੇ ਅਸੀਂ ਗਰੰਟੀ ਵਾਲਾ ਨਹੀਂ ਲਿਆ। ਤੇ ਗਰੰਟੀ ਨਾਲ ਲੈਂਦੇ ਤਾਂ 1975 ਦਾ ਸੀਗਾ। ਕੁਛ ਉਹ ਬਿੱਲ ਬਣਾਉਂਦੇ ਆ ਬਾਅਦ 'ਚੋਂ, ਫਿਰ ਉਹਦਾ ਸਾਨੂੰ 에ਅਰਪੋਰਟ 'ਤੇ ਰਿਫੰਡ ਮਿਲ ਜਾਂਦਾ, ਬਿਨਾਂ ਰਿਫੰਡ ਵਾਲਾ ਲਿਆ ਜੀ। ਇਹ ਤਾਂ ਹੋ ਗਿਆ ਆਪਣਾ ਡਰੋਨ। ਸੈਰਾਮੋਨਿਕ ਦਾ ਮਾਈਕ ਇਹ ਹੈ ਜੀ, ਦੁਨੀਆ ਦਾ ਸਭ ਤੋਂ ਅੱਛਾ ਮਾਈਕ ਮੰਨਿਆ ਜਾਂਦਾ। ਪਹਿਲਾਂ ਮੈਂ ਰੋਡ ਲੈਣ ਦੀ ਸੋਚ ਰਿਹਾ ਸੀਗਾ, ਪਰ ਮੈਂ ਇੱਥੇ ਆ ਕੇ ਦੇਖਿਆ ਰੋਡ ਮਹਿੰਗਾ, ਸੈਰਾਮੋਨਿਕ ਸਸਤਾ ਹੈਗਾ। ਤੇ ਦੁਨੀਆ ਦੇ ਸਭ ਤੋਂ ਅੱਛੇ ਮਾਈਕਾਂ 'ਚੋਂ ਇੱਕ ਹੈ ਜੀ। ਆ ਗਿਆ ਜੀ, ਲੱਕੀ ਭਾਈ ਕੈਮਰੇ ਤੇ ਕਰੋ। ਇਹ ਸਾਡੇ ਦੋਨਾਂ ਦੇ ਕਾਲਰਾਂ ਤੇ ਲੱਗ ਜਾਏਗਾ, ਇਹ ਕੈਮਰੇ ਤੇ ਲੱਗ ਜਾਏਗਾ, ਕਿਉਂਕਿ ਇਹ 2+1 ਹੈ। ਜਿਵੇਂ ਤੁਸੀਂ ਕਿਸੇ ਦੀ ਇੰਟਰਵਿਊ ਕਰਨੀ ਹੋਵੇ, ਇਹ ਸਾਨੂੰ ਮਿਲਿਆ, ਖਾਲੀ ਇਹ ਮਾਈਕ ਦੀ ਗੱਲ ਕਰਦਾ ਜੀ, 874 ਦਰਾਮ ਦਾ, ਮਤਲਬ ਕਿ 8 ਦੂਣੀ 16, ਅਪਰੋਕਸੀਮੇਟ 17,500 ਦਾ ਮਿਲਿਆ। ਤੇ ਇਹਦੇ ਵਿੱਚੋਂ ਸਾਨੂੰ ਸਮਝ ਕੇ ਚਲੋ ਕੁਛ 1000 ਰੁਪਏ ਵੈਟ ਰਿਫੰਡ ਮਿਲੇਗਾ ਨੀਅਰਲੀ, ਵੀ 16,500 ਰੁਪਏ ਦਾ ਮਾਈਕ ਹੈ ਸੈਰਾਮੋਨਿਕ ਦਾ। ਇੰਡੀਆ 'ਚ ਵੈਸੇ ਤਾਂ ਮਿਲਦਾ ਨਹੀਂ, ਅਗਰ ਮਿਲਦਾ ਤਾਂ 30-35,000 ਤੋਂ ਉੱਪਰ ਹੀ ਮਿਲਦਾ ਹੈਗਾ। ਸਭ ਦੁਨੀਆ ਸਭ ਤੋਂ ਅੱਛਾ ਮਾਈਕ ਮੰਨਿਆ ਜਾਂਦਾ ਹੈ ਆਪਣੇ ਬਲੌਗਰਾਂ ਲਈ। ਇਹ ਆ ਗਿਆ ਜੀ, ਇਹਦਾ ਦੂਜਾ ਜਿਹੜਾ ਅਸੀਂ ਐਕਸਟਰਾ ਜਗਾੜ ਲਿਆ ਹੈਗਾ। ਇਹ ਆਈਫੋਨ ਦਾ ਆ ਗਿਆ ਜੀ। ਪਾਰਟਿਕੂਲਰ ਇਹਦੇ ਵਿੱਚ ਨਾ ਤੁਹਾਨੂੰ ਆਈਫੋਨ ਤੋਂ ਬਿਨਾਂ ਵੀ ਮਿਲ ਜਾਏਗਾ, ਜਿਹੜੀ ਆ ਆਈਫੋਨ ਦੀ ਹੈਗੀ ਨਾ, ਇਹ ਤੋਂ ਬਿਨਾਂ ਵੀ ਮਿਲ ਜਾਏਗਾ ਤੁਹਾਨੂੰ। ਉਹ ਮਿਲ ਜਾਏਗਾ ਕੀ ਕਹਿੰਦੇ ਆ, ਸੀ ਟਾਈਪ ਵੀ ਮਿਲ ਜੂਗਾ ਜੇ ਤੁਸੀਂ ਸੈਮਸੰਗ ਯੂਜ਼ ਕਰਦੇ ਹੋ। ਜਿਹੜੇ ਬੰਦੇ ਆਪਣੇ ਫੋਨ ਤੇ ਹੀ ਰਿਕਾਰਡਿੰਗ ਕਰਨਾ ਚਾਹੁੰਦੇ, ਬਲੌਗਿੰਗ ਕਰਨਾ ਚਾਹੁੰਦੇ, ਉਹਦੇ ਲਈ ਬੈਸਟ ਚੀਜ਼ ਹੈ ਇਹ। ਆਪਾਂ ਨੂੰ ਪਿਆ ਜੀ 475 ਦਾ, ਅਪਰੋਕਸੀਮੇਟ ਸਮਝ ਕੇ ਚਲੋ 8,000 ਰੁਪਏ ਦਾ ਖਾਲੀ ਇਹ ਪਿਆ ਹੈਗਾ। ਬਾਕੀ ਇਹਦਾ ਜੁਗਾੜ ਜੁਗੂੜ ਹੈਗਾ, ਉਹ ਆਪਾਂ ਫਿਰ ਪੈਕਿੰਗ ਕਰਾਂਗੇ ਤੇ ਫਿਰ ਕਰਾਂਗੇ। ਤੇ ਮੈਂ ਤੁਹਾਨੂੰ ਦੁਕਾਨ ਦੇ ਵੀ ਦਿਖਾਣਾ ਗਾ, ਇੰਟਰਵਿਊ ਜਿਹੜੀ ਸੀ ਦੁਕਾਨਦਾਰ ਦੀ ਕੀਤੀ ਸੀ, ਉਹ ਦੁਕਾਨਦਾਰ ਦਾ ਐਡਰੈਸ ਵਗੈਰਾ ਮੈਂ ਤੁਹਾਨੂੰ ਸਾਰਾ
ਸਕਰੀਨ ਤੇ ਸ਼ੋਅ ਕਰ ਦਾਂਗਾ, ਡਿਸਕ੍ਰਿਪਸ਼ਨ ਵੀ ਸ਼ੋਅ ਕਰ ਦਾਂਗਾ। ਤੁਸੀਂ ਅਗਰ ਜਾਣਾ ਹੋਏ ਦੁਬਈ 'ਚੋਂ ਬੰਦੇ ਦਾ ਹੋਲਸੇਲ ਦਾ ਕੰਮ ਹੈ, ਰੇਟ ਬੰਦੇ ਦੇ ਜੈਨੂਅਨ है। ਅਸੀਂ 25-30 दुकानों से धक्के खा के ही लिया, रेट बंदे ने ठीक है, मतलब कि जैनुअन। हमारे भाई हैं, क्या नाम बताओ आपका? हनीफ भाई से। अभी रेट तो पता नहीं कैसे लगाए हैं, तसल्ली है जी, हमने कोई मार्केट तो देखी नहीं प्राइस, तो इसलिए हमारी प्राइस की तसल्ली है, हमने कोई ज़्यादा धक्के खाए नहीं है। इंपॉर्टेंट चीज़ हैगी है जी iPhone 12 Max Pro। ਹੁਣ ਇਹਦੇ ਵਿੱਚ ਤੁਹਾਨੂੰ ਅਸੀਂ ਚੀਜ਼ਾਂ ਦੱਸਦੇ ਹਾਂ ਜੀ, ਅਨਬਾਕਸਿੰਗ ਤੇ ਜਿਵੇਂ ਕਰਾਂਗਾ ਨਾ, ਤੇ ਇਹਦੇ ਵਿੱਚ ਤੁਹਾਨੂੰ ਚੀਜ਼ਾਂ ਪਹਿਲਾਂ 2-3 ਚੀਜ਼ਾਂ ਦੱਸਦਾ। ਆਈਫੋਨ ਅਗਰ 12 ਤੁਸੀਂ ਲੈਣਾ ਇੱਥੇ ਆ ਕੇ, ਤੁਸੀਂ ਐਪਲ ਦੀ ਵੈਬਸਾਈਟ ਤੇ ਜਾ ਕੇ ਅਗਰ 10 ਦਿਨ ਪਹਿਲਾਂ ਆਰਡਰ ਕਰ ਦੋਗੇ ਤਾਂ ਤੁਹਾਨੂੰ ਬਹੁਤ ਵਧੀਆ ਪ੍ਰਾਈਸ 'ਚ ਮਿਲ ਜਾਏਗਾ, ਕਿਉਂਕਿ ਪ੍ਰਾਈਸ ਬਹੁਤ ਅਨਾਪ ਸ਼ਨਾਪ ਹੈ ਇਸ ਟਾਈਮ ਇੱਥੇ ਮਾਰਕੀਟ ਦੇ ਅੰਦਰ, ਔਰ ਬਹੁਤ ਵੱਡਾ ਕਨਫਿਊਜ਼ਨ ਹੈ। ਸਭ ਤੋਂ ਵੱਡਾ ਕਨਫਿਊਜ਼ਨ ਇਹਦੇ ਵਿੱਚ ਪਤਾ ਕੀ ਹੈ ਜੀ, ਆਈਫੋਨ 12 ਦੇ ਅੰਦਰ ਕਿ ਜਿਹੜਾ ਵੈਬਸਾਈਟ ਤੇ ਪ੍ਰਾਈਸ ਦਿੱਤਾ ਹੋਇਆ, ਜਿਵੇਂ ਇਹ ਵਾਲਾ ਜਿਹੜਾ ਹੈਗਾ ਆਈਫੋਨ 12 Max Pro 256 GB, ਉਹ ਹੈਗਾ 5119 ਦਰਾਮ ਦਾ, ਉਹਨਾਂ ਦਾ ਵੈਬਸਾਈਟ ਤੇ ਰੇਟ ਹੈ। ਅਪਰੋਕਸੀਮੇਟ ਤੁਸੀਂ ਸਮਝ ਕੇ ਚੱਲੋ 1,05,000 ਰੁਪਏ ਦੇ ਨੇੜੇ ਤੇੜੇ ਦਾ ਉਹਨਾਂ ਦਾ ਵੈਬਸਾਈਟ ਤੇ ਐਪਲ ਦਾ ਰੇਟ ਹੈ। ਪਰ ਬਾਜ਼ਾਰ 'ਚ ਕੋਈ 6,000 ਦਰਾਮ ਦਾ ਦੇ ਰਿਹਾ, ਕੋਈ 5,500 ਦਰਾਮ ਦਾ ਦੇ ਰਿਹਾ, ਮਤਲਬ ਅਨਾਪ ਸ਼ਨਾਪ ਰੇਟ ਹੈ, ਕੋਈ ਰੇਟ ਨਹੀਂ ਕਿਸੇ ਦਾ ਵੀ ਜਿੱਥੇ ਜੋ ਲੱਗਦਾ। ਔਰ ਦੂਜੀ ਇਹਦੇ ਵਿੱਚ ਸਭ ਤੋਂ ਵੱਡੀ ਕਨਫਿਊਜ਼ਨ ਕੀ ਹੈ ਕਿ ਇਹ ਵਾਲਾ ਜਿਹੜਾ ਅਸੀਂ ਲਿਆ USA ਦਾ ਲਿਆ, ਕੀ ਕਹਿੰਦੇ ਜਿਹੜਾ ਦੁਬਈ ਦਾ ਹੈਗਾ ਨਾ, ਐਪਲ ਵਾਲੇ ਤਾਂ ਮੰਨਦੇ ਨਹੀਂ ਇਸ ਗੱਲ ਨੂੰ ਕਿ ਉਹਦੇ ਵਿੱਚ ਫੇਸ ਟਾਈਮ ਨਹੀਂ ਚੱਲਦਾ। ਉਹ ਸਾਨੂੰ ਫੇਸ ਟਾਈਮ ਬਹੁਤ ਕੰਪਲਸਰੀ ਹੁੰਦਾ, ਕਿਉਂਕਿ ਜਿਹੜੇ ਐਪਲ ਟੂ ਐਪਲ ਯੂਜ਼ ਕਰਦੇ ਉਹਨਾਂ ਨੂੰ ਪਤਾ ਕਿ ਫੇਸ ਟਾਈਮ ਬਹੁਤ ਵਧੀਆ ਇੱਕ ਚੀਜ਼ ਹੈ। ਬਟ ਸਾਨੂੰ ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਅਗਰ UAE ਦਾ ਵੀ ਲੈਂਦੇ ਹੋ, ਐਪਲ ਤੋਂ ਲੈਂਦੇ ਹੋ, ਉਹਦੇ ਉੱਪਰ ਤੁਸੀਂ ਅਗਰ ਲੋਕੇਸ਼ਨ ਚੇਂਜ ਕਰਦੇ ਤਾਂ ਫੇਸ ਟਾਈਮ ਚੱਲ ਪੈਂਦਾ। ਆਈਫੋਨ ਤੁਸੀਂ ਜਿਹੜਾ ਮਰਜ਼ੀ ਲੈ ਲਓ, USA ਦਾ ਲੈ ਲਓ, ਜਾਪਾਨ ਦਾ ਲੈ ਲਓ, ਸਿੰਗਾਪੁਰ ਦਾ ਲੈ ਲਓ, ਸਾਰਿਆਂ ਦੀ ਗਾਰੰਟੀ ਵਰਲਡ ਵਾਈਡ ਹੁੰਦੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਦੂਜੀ ਗੱਲ ਕਿ ਜਿਹੜਾ ਇਹਦੇ ਵਿੱਚ ਨਾ 4 ਹੋਰ ਜ਼ਿਆਦਾ ਕਨਫਿਊਜ਼ਨ ਹੈਗੀਆਂ, ਤੁਹਾਨੂੰ ਮੈਂ ਦੱਸ ਦਿੰਦਾਗਾ। ਪਹਿਲੀ, ਇੱਥੇ ਤੁਹਾਨੂੰ ਮਿਲੇਗਾ ਸਿੰਗਾਪੁਰ ਦਾ ਬਣਿਆ ਹੋਇਆ ਮੈਨੂਫੈਕਚਰਿੰਗ, ਫਿਰ ਮਿਲੇਗਾ USA ਦਾ, ਫਿਰ ਮਿਲੇਗਾ ਹਾਂਗਕਾਂਗ ਦਾ, ਫਿਰ ਮਿਲੇਗਾ ਜਾਪਾਨ ਦਾ। 4 ਜਾਂ 5 ਆਪਸ਼ਨਾਂ ਮਿਲਦੀਆਂ। ਜਿਹੜੀ 6ਵੀਂ ਆ UAE ਦੀ ਹੋਗੀ, ਜਿਹਦੇ TRP ਕੁਝ ਲਿਖਿਆ ਹੁੰਦਾ ਇਹਦੇ ਪਿੱਛੇ, ਇਸ ਜਗ੍ਹਾ ਕੁਝ ਲਿਖਿਆ ਹੁੰਦਾ। ਇਹ ਸਾਰਾ ਕੁਝ ਇੱਥੇ ਨਾ ਲਿਖਿਆ ਹੋਏਗਾ, ਮੇਡ ਇਨ ਕੈਲੀਫੋਰਨੀਆ, ਸਾਰਾ ਕੁਝ ਇੱਥੇ ਲਿਖਿਆ ਹੁੰਦਾ ਹੈਗਾ। ਆਹ ਚੀਜ਼ ਦੇਖੋ, ਇਹ ਵਾਲਾ ਹੋਗਾ ਡਿਜ਼ਾਈਨ ਐਪਲ ਬਾਈ ਕੈਲੀਫੋਰਨੀਆ, ਇੱਥੇ ਲਿਖਿਆ ਹੋਏਗਾ। ਇਹ ਜਿਹੜਾ ਇੱਥੇ ਦੁਬਈ ਦਾ ਅਲੱਗ-ਅਲੱਗ ਰੇਟ ਹੈ। ਅਸੀਂ ਜਿਹੜਾ ਲਿਆ ਨਾ ਦੁਬਈ ਤੋਂ ਲਿਆ ਸੀਗਾ। ਵੈਸੇ ਦੁਬਈ ਔਰ ਡੇਰਾ, ਇਹ 2 ਐਸੀਆਂ ਹੋਲਸੇਲ ਦੀਆਂ ਮਾਰਕੀਟਾਂ ਜਿੱਥੇ ਇਲੈਕਟ੍ਰੋਨਿਕ ਦਾ ਬੜੀ ਜ਼ਬਰਦਸਤ ਬਾਰਗੇਨਿੰਗ ਹੈ, ਔਰ ਬੜੇ ਜ਼ਬਰਦਸਤ ਹੈਗੀ। ਸਾਨੂੰ ਐਕਚੁਅਲੀ ਹੋਲਸੇਲ ਦੀ ਦੁਕਾਨ ਵੀ ਲੱਭ ਗਈ ਸੀਗੀ, ਬਟ ਉਹ ਬੰਦਾ ਇੱਕ ਫ਼ੋਨ ਦਿੰਦਾ ਨਹੀਂ ਪਿਆ ਸੀ। ਅਸੀਂ ਉਹਨੂੰ 5 ਫ਼ੋਨ ਵੀ ਕਹੇ। ਮੇਰੇ ਨਾਲ ਜਿਹੜੇ ਮੇਰੇ ਫਰੈਂਡ ਆਪਣੇ ਸੋਨੂ ਵੀਰ ਜੀ ਹੈ ਦੁਬਈ ਵਾਲੇ, ਉਹਨਾਂ ਨੇ ਲੈਣੇ ਸੀ। ਫਿਰ ਮੈਂ ਮਨ ਬਣਾਇਆ, ਉਹ ਕਹਿੰਦਾ ਭਾਜੀ ਅਸੀਂ ਦੇਣਾ ਹੀ ਨਹੀਂ, ਅਸੀਂ 50 ਫ਼ੋਨ ਮਿਨੀਮਮ ਦਿੰਦੇ ਹਾਂ। ਪਰ ਉੱਥੋਂ ਦੇ ਉਹਦੇ ਪ੍ਰਾਈਸ ਦਾ 50 ਦਰਾਮ ਦਾ ਫਰਕ ਸੀ। ਅਸੀਂ ਫਿਰ ਉਹਨਾਂ ਨੂੰ ਕੋਈ ਜਿੱਦ ਵੀ ਨਹੀਂ ਕੀਤੀ। ਹੁਣ ਇਹ ਤੁਹਾਨੂੰ ਦੱਸਦੇ ਹਾਂ ਕਿੰਨੇ ਦਾ ਨਾਲੇ ਅਨਬਾਕਸਿੰਗ ਕਰਦੇ ਹਾਂ। ਲੱਕੀ ਭਾਜੀ ਆਓ। ਇੱਕ ਡ੍ਰੀਮ 12 Max Pro ਖੋਲਣ ਜਾ ਰਹੇ ਹਾਂ ਤੇ ਇਹ ਲੋ ਜੀ, ਆ ਗਿਆ ਸਾਡਾ 12 Max Pro ਗੋਲਡ ਕਲਰ। ਲੈ ਲਓ 1.25 ਲੱਖ ਦੇ ਫੋਨ ਦਾ ਰੈਪਰ ਭਾਈ ਸਾਹਿਬ ਨੇ 1 ਮਿੰਟ 'ਚ ਫਾੜਿਆ, ਆਰਾਮ ਨਾਲ, ਹੌਲੀ ਹੌਲੀ, ਪਿਆਰ ਨਾਲ। ਪਤਾ ਨਹੀਂ ਕਿੰਨੀ ਕਿਰਪਾ ਨਾਲ ਸਾਨੂੰ 1.25 ਲੱਖ ਦਾ ਫੋਨ ਦਿੱਤਾ ਬਾਪੂ ਜੀ ਨੇ। ਹਾਏ ਕੀ ਬਾਤ ਹੈ। ਕਰੋ ਇਹਦੇ ਕੱਪੜੇ ਲਾਓ। ਇਹ ਸਾਡਾ ਫੋਨ ਬੜਾ ਹੀ ਪਿਆਰਾ ਭਾਜੀ, ਗੋਲਡ ਕਲਰ। ਬਾਕੀ ਨਾ ਉਹਨੇ ਸਾਨੂੰ ਕਿਹਾ ਸੀ ਕਿ ਨਾ ਗੋਲਡ ਲਾਉਂਗੇ ਯਾਦ ਰਹੋਗੇ। ਇਹਦੀ ਆ ਦੇਖੋ ਸਾਰੀ ਆਊਟਿੰਗ। ਅਨਬਾਕਸਿੰਗ ਕਰਦੇ ਨਾ ਬੜੇ ਸਾਡੇ ਰੋਂਗਟੇ ਖੜੇ ਹੋ ਰਹੇ ਆ। ਲਕੀ ਖੋਲੋ, ਪਹਿਲਾਂ ਬੈਕ ਖੋਲੋ, ਬੈਕ ਦਾ ਰੈਪਰ ਲਾਓ। ਫਰੰਟ ਦਾ ਪਹਿਲਾਂ ਬੈਕ ਦਾ ਵੀਰੇ, ਬੈਕ ਦਾ ਕਿਹੜਾ ਰੈਪਰ ਹੈ? ਹਾਂ ਸੱਚ, ਇਹਦੇ ਕੁਝ ਨਹੀਂ ਲੱਗਾ ਜੀ। ਬੈਕ ਦਾ ਕੋਈ ਰੈਪਰ ਹੀ ਨਹੀਂ ਹੈ। ਤੇ ਇਹ ਬੈਕ ਨਾ ਇਹਦੀ, ਇਹ ਦੇਖੋ, ਇਹ ਗੋਲਡ ਕਲਰ ਹੈ, ਮੈਟ ਫਿਨਿਸ਼ ਹੈ ਬੈਕ ਇਹਦੀ, ਐਜ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਦਾ ਫਰੰਟ ਰੈਪਰ ਖੋਲਾਂਗੇ। ਹਾਂ, ਤੇ ਇਹ ਸਾਡਾ ਆਖੋ ਧੰਨ ਗੁਰੂ ਨਾਨਕ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਆ ਗਿਆ ਜੀ। ਲੱਕੀ ਭਾਈ ਲਓ ਅੱਜ ਥੋੜੀ ਵੀਡੀਓ ਬਣਾਈਏ। ਇਹ ਸਾਡਾ 12 Max Pro ਤੇ ਸਾਨੂੰ ਬੜਾ ਅੱਛਾ ਲੱਗ ਰਿਹਾ ਹੈ। ਘੈਂਟ ਵਾਲਾ। ਥੈਂਕ ਯੂ ਬਾਬਾ ਜੀ, ਥੈਂਕ ਯੂ ਗੁਰੂ ਸਾਹਿਬ, ਆਈ ਲਵ ਯੂ ਫॉर ਦਿਸ। ਇਹ ਆਪਾਂ ਹੁਣ ਲਿਆ ਕਿੰਨੇ ਲੱਕੀ ਭਾਜੀ ਲਾਸਟ? ਇਹ ਅਸੀਂ ਲਿਆ ਜੀ 5150 ਦਿਰਹਮ ਦਾ, ਯਾਨੀ ਸਾਨੂੰ ਅਪਰੋਕਸੀਮੇਟ ਪੈ ਗਿਆ 1,04,000 1,04,000 ਰੁਪਏ ਦਾ ਪੈ ਗਿਆ ਜੀ, 5,000 ਰੁਪਏ ਦੇ ਆਸ-ਪਾਸ। ਤੇ ਇਹ ਮਾਡਲ ਜਿਹੜਾ ਇੰਡੀਆ 'ਚ ਹੈਗਾ ਨਾ, ਉਹ ਬਸ ਖਰਾਬ ਹੋ ਜੂ। ਇਹ ਮਾਡਲ ਜਿਹੜਾ ਇੰਡੀਆ 'ਚ ਹੈਗਾ ਅਪਰੋਕਸੀਮੇਟ 1,40,000 ਰੁਪਏ ਦਾ ਹੈ। ਔਰ ਐਪਲ ਸਟੋਰ ਦੇ ਉੱਪਰ ਇਹ ਮਾਡਲ ਹੈਗਾ 5119, ਮਤਲਬ ਕਿ ਐਪਲ ਸਟੋਰ 'ਤੇ 30 ਦਰਾਮ ਸਸਤਾ ਹੈ। ਔਰ ਉਹਦੇ ਤੋਂ ਤੁਹਾਨੂੰ 5% GST ਰਿਫੰਡ ਵੀ ਮਿਲੇਗਾ।
ਐਪਲ ਸਟੋਰ ਤੋਂ ਤੁਸੀਂ ਲਓਗੇ ਤਾਂ ਇਹ ਸਮਝ ਕੇ ਚੱਲਿਓ ਅਪਰੋਕਸੀਮੇਟ 4800 ਦਾ ਮਿਲੇਗਾ, ਪਰ ਇਸ ਟਾਈਮ ਬਲੈਕ ਚੱਲਦੀ ਵੀ ਐਪਲ ਸਟੋਰ ਤੇ ਹੈ ਨਹੀਂ ਸੀਗਾ, ਇਸ ਕਰਕੇ ਅਸੀਂ ਮਹਿੰਗਾ ਲਿਆ ਗਿਆ, 300-350 ਦਰਾਮ ਮਹਿੰਗਾ ਹੈ। ਤੇ ਤੁਸੀਂ ਐਪਲ ਸਟੋਰ ਤੇ 5119 ਔਰ 5% ਤੁਹਾਨੂੰ 에어ਪੋਰਟ ਤੇ ਟੈਕਸ ਰਿਫੰਡ ਮਿਲੇਗਾ। ਹੁਣ ਇਹ ਲੱਗੇ ਚਮਕਾਨ, ਮਤਲਬ ਕਿ ਜਿਵੇਂ ਇਹਨਾਂ ਨੇ ਐਪਲ ਵਾਲਿਆਂ ਨੇ ਗੰਦਾ ਫੋਨ ਹੀ ਪਾਤਾ ਸੀ ਵਿੱਚ, ਹੁਣ ਇਹ ਮਤਲਬ ਕਿ ਸਾਫ਼ ਕਰਨਗੇ। ਮੇਰੇ ਗੰਦੇ ਹੱਥ ਲੱਗ ਗਏ। ਗੰਦੇ ਹੱਥ ਫਿਰ ਯੂਜ਼ ਨਾ ਕਰੋ, ਡਨ ਕਰੋ ਗਰੀਬਾਂ ਨੂੰ। ਨਹੀਂ ਮੈਂ ਕਵਰ ਲਗਾਉਣ ਲੱਗਾ। ਹਾਂ ਸੱਚ, ਇੱਕ ਬੜਾ ਕੈਂਟ ਕਵਰ ਲਿਆਂਦਾ ਜੀ। ਲਿਆਓ ਲੱਕੀ ਭਾਈ ਕਵਰ ਲਾਓ ਪਹਿਲਾਂ ਫਟਾਫਟ। ਅਸੀਂ ਕਵਰ ਲਗਾਈਏ ਪਹਿਲੇ, ਤੁਹਾਨੂੰ ਦੱਸਣਾ ਹੀ ਭੁੱਲ ਗਏ ਜੀ। ਰੁਕੋ ਅਸੀਂ ਪਹਿਲੇ ਇਹਨੂੰ ਔਨ ਵੀ ਕਰਦੇ ਹਾਂ ਜੀ। ਰਾਤੀ ਅਸੀਂ ਆਪਣੀ ਜ਼ਿੰਦਗੀ ਦਾ ਭਾਈ ਸਾਹਿਬ ਨੇ ਪਹਿਲੀ ਵਾਰ ਸਭ ਤੋਂ ਮਹਿੰਗਾ ਮੋਬਾਈਲ ਦਾ ਕਵਰ ਲਿਆ, ਮਤਲਬ ਕਿ 1800 ਰੁਪਏ ਦਾ ਮੋਬਾਈਲ ਦਾ ਕਵਰ। ਔਰ ਰਾਤੀ ਬੜੀ ਮੁਸ਼ਕਿਲ ਸਮਝਾਇਆ ਬਾਬਿਆਂ ਨੂੰ, ਮੈਂ ਕਿਹਾ 1.25 ਲੱਖ ਦਾ ਫੋਨ ਲਿਆ ਤੇ 1800 ਦਾ ਕਵਰ ਨਹੀਂ ਲੈ ਸਕਦੇ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਆਹ ਦੇਖੋ ਕਵਰ, ਇਹ ਹੈ ਜੀ ਕਵਰ, ਘੈਂਟ ਗੋਲਡ। ਇੱਕੋ ਹੀ ਚੀਜ਼ ਹੁੰਦੀ ਹੈ ਆਹ ਗੋਲਡ ਦਾ, ਬੜਾ ਹੀ ਸੋਹਣਾ ਕ੍ਰਿਸਟਲ ਕਵਰ ਹੈ। ਆਹ ਦੇਖੋ ਹੁਣ ਇਹ 80, ਇਹ ਦੀ ਫਰੰਟ ਆ ਗਈ, ਇਹ ਦੀ ਬੈਕ ਆ ਗਈ। ਇਹ ਲਿਆ ਸੀ ਰਾਤੀ 100, ਇਹ ਦੁਬਈ ਮਾਲ ਚੋਂ ਲਿਆ ਸੀ, 120 ਮੰਗਦਾ ਸੀ, ਰੋਲਾ ਪਾ ਕੇ 80 ਦਰਾਮ ਦਾ ਲਿਆ ਗਾ। ਨਹੀਂ ਭੁੱਲ ਗਿਆ, ਰੁਕ ਜਾ ਇਹਨੂੰ ਚੱਕੋ। ਆ ਡੱਬੇ 'ਚ ਜੀ ਉਹਨਾਂ ਨੇ ਐਤਕੀ ਫੋਨ 1.25 ਲੱਖ ਰੁਪਏ ਦਾ ਕੁਛ ਨਹੀਂ ਹੈਗਾ ਜੀ, ਨਾ ਕੋਈ ਚਾਰਜਰ ਹੈ, ਨਾ ਕੋਈ ਉਹ ਕੀ ਕਹਿੰਦੇ ਕੰਨਾਂ 'ਚ ਲਾਉਣ ਵਾਲੀ ਤੂਤੀਆਂ, ਆ ਖਾਲੀ ਵਾਇਰ ਦੇਤੀ। ਉਹਦੇ ਵੀ ਪਸੂੜੀਆਂ ਦੇਖੋ, ਵਾਇਰ ਦੇ ਅੰਦਰ ਜਿਹੜੀ ਆਈ ਹੈ ਨਾ ਤੁਹਾਡੀ ਅਟੈਚਮੈਂਟ ਨਵੀਂ, ਇਹ ਤੁਹਾਨੂੰ ਦੱਸ ਦਾਂਗਾ, ਬਾਬਾ ਜੀ ਕਿਰਪਾ ਕਰਾਂ। ਇਹ ਖੋਲ੍ਹ ਜਾ ਪੈਨ ਦੇ, ਆਹ ਦੇਖੋ C ਟਾਈਪ ਆਈ ਹੈ, ਬਸ ਖਾਲੀ ਵਾਇਰ ਹੈ, ਇੱਕ ਫੋਨ ਹੈ ਇਹਦੇ ਵਿੱਚ ਜੀ। ਇਹ ਇੱਦਾਂ ਹੀ ਹੈ ਜੀ ਇਹਨਾਂ ਦਾ ਹਿਸਾਬ ਕਿਤਾਬ ਕੰਮ ਹੈ ਇਸ ਟਾਈਮ। ਮੈਂ ਕਿਹਾ ਜੀ ਹੁਣ ਆਪਾਂ ਜਿਹੜੀ ਅੱਜ ਦੀ ਵੀਡੀਓ ਹੈਗੀ ਹੈ ਇਹ ਅਨਬੋਕਸਿੰਗ ਦੀ ਸਾਰੀਆਂ ਚੀਜ਼ਾਂ ਦੀ ਇੱਥੇ ਆਪਾਂ ਖ਼ਤਮ ਕਰਦੇ ਹਾਂ। ਤੇ ਐਡਰੈਸ ਵਗੈਰਾ ਮੈਂ ਸਾਰੇ ਦੁਕਾਨਾਂ ਦੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਸ਼ੇਅਰ ਕਰ ਦਾਂਗਾ, ਤੁਸੀਂ ਬਾਏ ਕਰਨਾ ਹੋ ਤਾਂ ਤੁਹਾਨੂੰ ਆਸਾਨੀ ਹੋਵੇ। ਤੇ ਹੁਣ ਦੇਖੋ ਜੀ ਇਸ ਚੀਜ਼ ਲਈ ਮਾਫੀ ਸਾਡੇ ਦੋਨਾਂ ਭਰਾਵਾਂ ਵੱਲੋਂ, ਕਿਸੇ ਟੈਕਨੀਸ਼ੀਅਨ ਬੰਦੇ ਹੈ ਨਹੀਂ ਗੇ ਕਿ ਅਸੀਂ ਤੁਹਾਨੂੰ ਉਹਦੀਆਂ ਡਿਟੇਲਾਂ ਦੱਸ ਕੇ। ਅਸੀਂ ਸਾਡੀ ਤਾਂ ਇਹ ਖੁਸ਼ੀ ਸੀ, ਅਸੀਂ ਜੋ ਖਰੀਦਿਆ, ਦੇਖੋ ਅਸੀਂ 1 ਰੁਪਏ ਦਾ ਕੱਪੜਾ ਨਹੀਂ ਖਰੀਦਣਾ, 1 ਰੁਪਏ ਦੇ ਕੱਛੇ ਬਣਾਉਣਾ, ਨਾ ਸਾਨੂੰ ਸ਼ੂਜ਼ ਨਾ ਕੱਪੜਿਆਂ ਦਾ ਕੋਈ ਸ਼ੌਂਕ ਨਹੀਂ। ਅਸੀਂ ਮੈਂ ਖਰੀਦਾਂਗਾ, ਇਹ ਖਰੀਦੇਗਾ ਜੀ। ਇਹ ਲੈ ਕੇ ਆਇਆ $5000 ਲੈ ਕੇ ਆਇਆ ਭਾਜੀ। ਮੈਂ ਗਰੀਬ ਜਿਹਾ ਬੰਦਾ, ਮੈਂ ਜੋ ਖਰੀਦਣਾ ਸੀ ਮੇਰਾ ਇਲੈਕਟ੍ਰੋਨਿਕ ਆ ਗਿਆ। ਆਈ ਐਮ ਵੈਰੀ ਹੈਪੀ, ਥੈਂਕ ਯੂ ਟੂ ਮੇਰੇ ਬਾਬਾ ਜੀ, ਮੇਰੇ ਕਲਗੀਧਰ ਪਾਤਸ਼ਾਹ ਦਾ। ਤੇ ਆਪ ਸਾਰਿਆਂ ਦਾ ਦਿਲੋਂ ਧੰਨਵਾਦ ਇਸ ਵੀਡੀਓ 'ਚ ਜੁੜਨ ਲਈ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਪਿਆਰ ਨਾਲ ਕਹਿ ਰਿਹਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਘਰੇ ਆ ਕੇ ਅਸੀਂ ਤੁਹਾਡੇ ਪਿਆਰ ਨਾਲ ਚੈਨਲ ਕਰ ਲਾਂਗੇ। ਭੂਆ ਦੇ ਮੁੰਡੇ ਹੁੰਦੇ ਆ, ਪਲੀਜ਼ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਥੈਂਕ ਯੂ ਜੀ, ਲਵ ਯੂ, ਟੇਕ ਕੇਅਰ, ਬਾਏ ਬਾਏ।